नानक गुरु गोबिंद सिंह पूरन गुरु अवतार जगमग जोत बराज रही श्री अवचल नगर मझार वाहिगुरु जी का खालसा वाहिगुरु जी की फतेह। परम सत्कार जो गुरु जी की साजी निवाजी गुरु रूप साध संगत सतगुरां दे बख्शे हुए अमोलक समय विच जो जो माई भाई गुरु जी दे चरणां विच पुजे हो बहुत वड्डियां कर्मां वाले। जपजी साहब दे विच आप संगतां नूं संबोधन करके सतगुरां ने एक पौड़ी उचारी है। जो माई भाई गुरु दे चरणां विच बैठ के गुरु के बचन गुरु के गुण गाउंदे हन उन्हां बाबत बचन कीता है कि अमुल गुण संसार विच बड़े गुण हन ते सारयां दी कीमत है। जिन्ना किसे चीज विच गुण है उन्नी ओ कीमत, जिन्ना कोई ज्यादा पढ़े उन्नी तनखा। बीए वालियां दी किन्नी है, एमए वालियां दी किन्नी है, वड्डे डाक्टर दी की फीस है, इंजीनियर दी की तनखा है, लायर जिन्ना वड्डा होवे उन्नी फीस ज्यादा। जिन्नियां वस्तुआं ने जिन्ने गुण उन्हां विच ज्यादा ने उन्ना उन्हां दा मुल ज्यादा पैंदा। सब गुणा दे मुल हन पर एक वाहिगुरु विच गुण ने जेड़े अमुल ने उन्हां दा मुल नहीं पाया जा सकता। अमुल गुण एक वाहिगुरु दे गुण अमुल ने। टाटा जिथे गड्डी बनती है तुहाडी बस ट्रक दो जगह प्लांट ने इन्हां दे एक कलकत्ते एक पुणे उत्थे इन्हां दी फैक्टरी देखण जाओ तुहाडा बड़ा सत्कार करदे ने मेहमान वांग मनदे ने जिहड़ा विजिटर जावे उत्थे। उत्थे गए वेखण ते उन्हां दे बंदे कहिंदे जी जिहड़ा साडा चीफ इंजीनियर है 1,00,000 रुपया महीना उहदी तनखा है। 50,000 दे तां बहुत ने उन्हां कोल पर तुहाडे सामने गड्डियां बन के आउंदियां ने एडे वड्डे इंजीनियर टैक्नीशियन उत्थे लगे हुए ने फिर भी साल विच कुछ ना कुछ उहदा तब्दील करना पैंदा। 2 साल बाद मॉडल बदल देने कदे मूँह बदलता कदे लाइटां बदलतियां कदे ब्रेक लाइन बदलती कदे इंजन दी शेप बदलती बदलदे ने कारां भी ट्रैक्टर भी। पर देखो वाहिगुरु का गुण अरबा खरबा साल हो गए मनुख दे शरीर दी गड्डी बनाई नू जिथे कन लाते बदलने नहीं पए अजखे अकुल साधना जिथे उंगलियां लातियां छेड़न दी लोड़ नहीं पई कोई तब्दीली करनी पई। जो किछ पाया सो एका वड्डे ते वड्डा इंजीनियर दुनिया का कोई चीज बनाउंदा अगले साल उहदे विच नुक्स पैंदा इहनूं बदल लो इहदे नाल फलाणी चंगी है। जो इह गड्डी अमोलक बनाई वाहिगुरु ने जिथे जिथे जो अंग लाता कोई डाक्टर जमिया ही नहीं जिहड़ा गलत कह दे भी नक गलत लगे अखां गलत लगी है। यह है अमुल गुण उस वाहिगुरु दे ते अमुल वापार। ਇਹ ਵੀ ਤੁਸੀਂ ਜਾਣਦੇ ਹੋ ਜਿੰਨੀ ਕੀਮਤੀ ਚੀਜ਼ ਹੋਵੇ ਉਨਾ ਹੀ ਉਹਦਾ ਵਪਾਰ ਮਹਿੰਗਾ ਹੁੰਦਾ। ਮਲੇਰਕੋਟਲੇ ਵੀ ਸਾਈਕਲਾਂ ਦੀ ਦੁਕਾਨ ਖੋਲ੍ਹਣੀ ਹੈ 1,00,000 ਰੁਪਇਆ ਬਥੇਰਾ। ਸਕੂਟਰਾਂ ਦੀ ਖੋਲ੍ਹਣੀ ਹੈ 1,00,00,000 ਤੱਕ ਜਾਣਾ ਪਊ। ਕਾਰਾਂ ਦੀ ਖੋਲ੍ਹਣੀ ਹੈ ਹੋਰ ਜ਼ਿਆਦਾ। ਜਿੰਨੀ ਚੀਜ਼ ਕੀਮਤੀ ਉਨਾ ਹੀ ਉਹਦਾ ਵਪਾਰ ਮਹਿੰਗਾ। ਅਤੇ ਵਾਹਿਗੁਰੂ ਦੇ ਗੁਣ ਅਮੋਲਕ ਹਨ ਉਹਦਾ ਜਿਹੜਾ ਵਪਾਰ ਹੈ ਉਹ ਵੀ ਅਮੁੱਲ ਹੈ। ਲਿਮਿਟਡ ਨਹੀਂ ਵੀ 10 ਕਰੋੜ ਵਿੱਚ ਹੋ ਜਾਊਗਾ 20 ਕਰੋੜ ਵਿੱਚ ਹੋ ਜਾਊਗਾ ਨਹੀਂ
ਉਹ ਵੀ ਅਮੁੱਲ ਹੈ। ਹੁਣ ਇਹ ਤੁਹਾਡੀ ਵਾਰੀ ਪ੍ਰੇਮੀਓ, ਅਮੁੱਲ ਵਾਪਾਰੀਏ, ਜਿਹੜੇ ਉਸ ਵਾਹਿਗੁਰੂ ਦੇ ਗੁਣਾਂ ਦਾ ਵਪਾਰ ਕਰਦੇ ਹੋ, ਤੁਸੀਂ ਆਏ ਹੋ ਕਰਨ, ਉਹ ਵਪਾਰੀ ਵੀ ਅਮੁੱਲ ਨੇ। ਦੇਖੋ ਕਿੱਡੀ ਬਖਸ਼ਿਸ਼ ਤੁਹਾਡੇ ਤੇ ਕਰ ਰਹੇ ਨੇ, ਜੋ ਵਾਹਿਗੁਰੂ ਦੇ ਗੁਣਾਂ ਦਾ ਵਪਾਰ ਕਰਦੇ ਨੇ, ਉਹਨਾਂ ਵਪਾਰੀਆਂ ਦੀ ਵੀ ਕੀਮਤ ਨਹੀਂ ਮਹਾਰਾਜ ਕਹਿੰਦੇ, ਉਹਨਾਂ ਨੂੰ ਵੀ ਅਮੁੱਲ ਕਿਹਾ। ਤੇ ਇੱਥੋਂ ਤੁਸੀਂ ਲੈ ਕੇ ਕੀ ਜਾਣਾ? ਵਪਾਰੀ ਕੁਝ ਖੱਟਦੇ ਹੁੰਦੇ ਹਨ, ਲਾਹ ਖੱਟਦੇ ਹਨ, ਤੇ ਤੁਸੀਂ ਵੀ ਪ੍ਰੇਮੀਓ ਵਹਿਮ ਚ ਨਾ ਰਹੋ ਕਿ ਬਾਬਿਆਂ ਦੀਆਂ ਧਾਰਨਾ ਸੁਣ ਲਈਆਂ, ਬਾਜਾ ਕਿਵੇਂ ਬਾਜਾ ਤਾਂ, ਚਿਮਟੇ ਕਿੰਨੇ ਕੁ ਚੱਕੇ, ਢੋਲਕੀ ਕਿੰਨੀ ਕੁ ਖੜਕੀ, ਬਾਬੇ ਦਾ ਚੋਲਾ ਕਿਹੋ ਜਿਹਾ ਤਾ। ਕੁਝ ਸਾਡੀਆਂ ਭੈਣਾਂ ਉਹ ਬਾਬਿਆਂ ਦੀਆਂ ਚੁੰਨੀਆਂ ਹੀ ਦੇਖਦੀਆਂ ਰਹਿਣੀਆਂ, ਰਾਜ ਕਿਹਾ ਖੁਸ਼ ਸਾਧਨਾ ਵੀ ਗੋਟਾ ਕਿਨਾਰੀ ਲੱਗੀ ਹੈ ਕਿ ਨਹੀਂ। ਵੇਖੋ ਉਹ ਕੰਮਾਂ ਨੂੰ ਨਾ ਇੱਥੇ ਆਇਆ ਕਰੋ, ਬਾਰ ਬਾਰ ਤੁਹਾਨੂੰ ਬੇਨਤੀ ਕੀਤੀ ਹੈ, ਦੇ ਪੁਜਾਰੀ ਨਾ ਬਣੋ, ਕੋਈ ਸਰੀਰ ਦਾ ਧਿਆਨ ਨਾ ਕਰੋ, ਇਹ ਮਿੱਟੀ ਹੈ। ਪੁਜਾਰੀ ਬਣਨਾ ਤਾਂ ਸਾਂਝ ਕਰੀਜੈ ਗੁਣੈ ਕੇਰੀ, ਗੁਣਾਂ ਦੀ ਸਾਂਝ ਪਾਓ ਜਿਹਦੇ ਨਾਲ ਪਾਉਣੀ ਹੈ। ਅਸੀਂ ਸਰੀਰਾਂ ਨੂੰ ਵੇਖਦੇ ਹਾਂ, ਬਾਜੇ ਢੋਲਕੀ, ਇਹ ਚੀਜ਼ਾਂ ਨਹੀਂ ਇੱਥੇ ਲੈਣ ਆਏ ਤੁਸੀਂ। ਇੱਥੋਂ ਤੁਸੀਂ ਕੀ ਲੈ ਕੇ ਜਾਣਾ? ਅਮੁੱਲ ਭੰਡਾਰ। ਉਹ ਭੰਡਾਰਾ ਤੁਸੀਂ ਲੈ ਕੇ ਜਾਣਾ ਜਿਸ ਭੰਡਾਰੇ ਦੀ ਵੀ ਕੋਈ ਕੀਮਤ ਨਹੀਂ ਹੈ। ਇੱਕ ਇੱਕ ਬਚਨ ਗੁਰੂ ਦਾ, ਇੱਕ ਇੱਕ ਅੱਖਰ ਗੁਰੂ ਦੀ ਬਾਣੀ ਦਾ ਅਮੋਲਕ ਹੈ, ਜਿਹੜਾ ਇਕੱਠਾ ਕਰਕੇ ਆਪਾਂ ਨੇ ਲਿਜਾਣਾ। ਸੋ ਬਹੁਤ ਵੱਡੀ ਕਿਰਪਾ ਹੋਈ ਹੈ ਸਤਿਗੁਰਾਂ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਸ ਸਮਾਗਮ ਦਾ ਸੱਤਵਾਂ ਦੀਵਾਨ ਆਰੰਭ ਹੈ। ਜਿਤਨੇ ਵੀ ਗ੍ਰੰਥ ਹਨ, ਜਿਤਨੇ ਵੀ ਗੁਰੂ ਪੀਰ ਆਏ ਜਾਂ ਹੁਣ ਹਨ, ਉਹਨਾਂ ਦੇ ਮਤ ਅਲੱਗ ਨੇ, ਉਪਦੇਸ਼ ਅਲੱਗ ਨੇ, ਭਾਸ਼ਾਵਾਂ ਅਲੱਗ ਨੇ, ਕਿਰਿਆ ਕਰਮ ਅਲੱਗ ਹੈ, ਪਰ ਇੱਕ ਗੱਲ ਸਾਂਝੀ ਹੈ। ਉਹ ਗੱਲ ਇਹ ਸਾਂਝੀ ਹੈ ਕਿ ਮਨ ਦਾ ਨਿਰਮਲ ਹੋਣਾ, ਬਸ ਇੱਥੇ ਗੱਲ ਮੁੱਕਦੀ ਹੈ। ਮਨ ਨਿਰਮਲ ਹੋ ਜਾਵੇ ਤੇ ਵਾਹਿਗੁਰੂ ਦਾ ਮਿਲਾਪ ਹੋ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਰੰਭ ਕਿੱਥੋਂ ਹੋਈ ਹੈ? ਸਾਰੀ ਬਾਣੀ ਦਾ ਆਕਾਰ ਇੱਕ ਤੁਕ ਉੱਤੇ ਖੜਾ ਕਿ ਕਿਵ ਸਚਿਆਰਾ ਹੋਈ ਹੈ, ਕਿਵ ਕੂੜੈ ਟੁੱਟੈ ਪਾ। ਇਸ ਤੁਕ ਦਾ ਹੀ ਵਿਸਥਾਰ ਹੈ ਸਾਰਾ। ਸਚਿਆਰਾ, ਕਿਵੇਂ ਸੱਚਾ ਹੋ ਜਾਵੇ ਮਨ, ਨਿਰਮਲ ਹੋ ਜਾਵੇ। ਇਹਦੇ ਵਿੱਚ ਜਿਹੜੀ ਕੂੜ ਦੀ ਕੰਧ ਪਾਲ ਵੱਟ ਪਈ ਹੋਈ ਹੈ ਉਹ ਟੁੱਟ ਜਾਵੇ। ਵੱਟ ਦਾ ਤੁਹਾਨੂੰ ਪਤਾ ਹੀ ਹੈ, ਇਹ ਪੰਡਾਲ ਤਾਂ ਇੱਕੋ ਆ, ਵਿੱਚ ਪਾਲ ਹੈ ਰੱਸੀਆਂ ਦੀ, ਇਹਨੇ ਦੋ ਕਰਤੇ ਕੁਛ ਸਾਧਨ। ਇੱਕ ਖੇਤ 5 ਵੀਘੇ ਦਾ ਗੱਭੇ ਨੂੰ ਵੱਟ ਪਾ ਦੋ, ਦੋ ਬਣ ਜਾਣੇ। ਇੱਕ ਵਿਹੜਾ ਭਰਾਵਾਂ ਦਾ ਸਾਂਝਾ ਹੈ, ਗੱਭੇ ਨੂੰ ਕੰਧ ਕਰ ਦੋ ਤੇ ਵਿਹੜੇ ਦੋ ਬਣ ਜਾਣੇ। ਇੰਡੀਆ ਤੇ ਪਾਕਿਸਤਾਨ ਇੱਕੋ ਹੈ, ਇੱਕ ਗੱਭੇ ਵੱਟ ਹੈ ਜਿਹੜੀ ਦੋ ਕਰ ਰਹੀ ਹੈ ਬਾਰਡਰ ਲਾਈਨ। ਬਸ ਸਾਡੇ ਗੱਭੇ ਵੀ ਇੱਕ ਵੱਟ ਹੈ, ਰੱਬ ਤੇ ਬੰਦਾ ਇੱਕੋ ਸੀ, ਉਸ ਵੱਟ ਨੇ ਸਾਨੂੰ ਦੋ ਕਰਤਾ। ਉਹ ਹੈ ਕੂੜ ਦੀ ਕੰਧ, ਉਹ ਕਿਵੇਂ ਟੁੱਟੇ? ਜਦ ਤੱਕ ਉਹ ਨਹੀਂ ਟੁੱਟਦੀ ਉਦੋਂ ਤੱਕ ਨਿਰਮਲਤਾ ਨਹੀਂ ਆਉਣੀ, ਸੁੱਚਤਾ ਨਹੀਂ ਆਉਣੀ। ਬਹੁਤ ਸਾਧਨ ਦੱਸੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਸਮੇਂ 4 ਸਾਧਨ ਮਸ਼ਹੂਰ ਸਨ, ਹੁਣ ਵੀ ਹੈਗੇ, ਜਿਨ੍ਹਾਂ ਦੁਆਰਾ ਮਨ ਨੂੰ ਨਿਰਮਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਉਹਨਾਂ 4 ਸਾਧਨਾਂ ਤੋਂ ਹੀ ਜਪਜੀ ਸਾਹਿਬ ਆਰੰਭ ਹੋਈ ਹੈ ਪ੍ਰੇਮੀਓ। ਗੁਰੂ ਨਾਨਕ ਦਾ ਇੱਕ ਤਰੀਕਾ ਸੀ, ਵੇ ਆਫ ਕਨਵਿੰਸਿੰਗ, ਸਮਝਾਉਣ ਦਾ ਤਰੀਕਾ, ਅਸੀਂ ਉਹ ਛੱਡ ਦਿੱਤਾ। ਬਾਬੇ ਨਾਨਕ ਨੇ ਜਿਸ ਨੂੰ ਵੀ ਸਮਝਾਇਆ ਉਹਦੇ ਧਰਮ ਵਿੱਚੋਂ ਸਮਝਾਇਆ,
ਨੋਟ ਕਰਿਓ ਸਿੱਖੀ ਵਿੱਚੋਂ ਨਹੀਂ ਸਮਝਾਇਆ ਕਿਸੇ ਨੂੰ ਵੀ ਜੇ ਜਨੇਊ ਪਾਉਣ ਵਾਲੇ ਬ੍ਰਾਹਮਣ ਨੂੰ ਸਮਝਾਇਆ ਤਾਂ ਸਿੱਖੀ ਦੀ ਤਾਂ ਗੱਲ ਨਹੀਂ ਕੀਤੀ ਉਹਦੇ ਜਨੇਊ ਵਿੱਚੋਂ ਹੀ ਸਮਝਾਇਆ ਜੇ ਹਰਦੁਆਰ ਪਾਣੀ ਪਾਉਣ ਵਾਲੇ ਪੰਡਤਾਂ ਨੂੰ ਸਮਝਾਇਆ ਸਾਡੇ ਵੀਰ ਪਾਉਂਦੇ ਨੇ ਪਾਣੀ ਸੂਰਜ ਨੂੰ ਕਿਰਿਆ ਉਹਨਾਂ ਦੀ ਬਹੁਤ ਚੰਗੀ ਹੈ ਜੇ ਉਹਨਾਂ ਨੂੰ ਸਮਝਾਇਆ ਤਾਂ ਗੁਰੂ ਨਾਨਕ ਨੇ ਆਪ ਪਾਣੀ ਪਾ ਕੇ ਹੀ ਸਮਝਾਇਆ ਗੜਬਾ ਫੜ ਕੇ ਆਪ ਵੜ ਗਿਆ ਹਰ ਗੰਗਾ ਵਿੱਚ ਉਹ ਸੂਰਜ ਨੂੰ ਪਾਉਣ ਤੇ ਉਹ ਪੱਛਮ ਨੂੰ ਪਾਉਣ ਲੱਗ ਪਿਆ ਦੇਖੋ ਸਮਝਾਉਣ ਦਾ ਤਰੀਕਾ ਤੇ ਸਾਰੇ ਹੈਰਾਨ ਹੋ ਗਏ ਕਹਿੰਦੇ ਕੋਈ ਅਣਜਾਣ ਯਾਤਰੀ ਆ ਗਿਆ ਹੈ ਸੰਤ ਇਹਨੂੰ ਪਤਾ ਨਹੀਂ ਪਾਣੀ ਕਿੱਧਰ ਨੂੰ ਪਾਈਦਾ ਹੈ ਤੇ ਬ੍ਰਾਹਮਣ ਇਕੱਠੇ ਹੋ ਕੇ ਕਹਿੰਦੇ ਬਾਬਾ ਜੀ ਪਾਣੀ ਇੱਧਰ ਨੂੰ ਪਾਈਦਾ ਕਹਿੰਦਾ ਭਾਈ ਤੁਸੀਂ ਇੱਧਰ ਨੂੰ ਪਾਉਂਦੇ ਕਿਹਨੂੰ ਉਹ ਪਾਣੀ ਤੇ ਹਰਦੁਆਰ ਦੇ ਪੰਡਿਤ ਕਹਿਣ ਲੱਗੇ ਸੂਰਜ ਨੂੰ ਕਹਿੰਦਾ ਫਿਰ ਤੁਹਾਨੂੰ ਮੇਰੀ ਕਿਆ ਤਕਲੀਫ ਹੈ ਮੈਂ ਕਣਕ ਬੀਜ ਕੇ ਕਰਤਾਰਪੁਰ ਉਹਨੂੰ ਪਾਉਂਦਾ ਕੁਛ ਸਾਧਨਾ ਤੁਸੀਂ ਪਾਈ ਜਾਓ ਆਪਣੇ ਸੂਰਜ ਨੂੰ ਮੈਨੂੰ ਕਣਕ ਨੂੰ ਪਾ ਲੈਣ ਦਿਓ ਦੇਖੋ ਤਰੀਕਾ ਉਹ ਕਹਿੰਦੇ ਬਾਬੇ ਆ ਕਰਤਾਰਪੁਰ ਕਿੱਥੇ ਤੂੰ ਕਿੱਥੇ ਖੜੇ ਕਰਤਾਰਪੁਰ ਤਾਂ ਲਾਹੌਰ ਕੋਲ ਹੈ ਉੱਥੇ ਪਾਣੀ ਕਿਵੇਂ ਜਾਊ ਕਹਿੰਦਾ ਵੀਰੋ ਤੁਹਾਡੇ ਸੂਰਜ ਨਾਲੋਂ ਤਾਂ ਨੇੜੇ ਹੀ ਹੈ ਅੱਜ ਖੇਆ ਕੁਛ ਸਾਧਨ ਜੇ ਤੁਹਾਡਾ ਸੂਰਜ ਤੇ ਜਾ ਸਕਦਾ ਤੇ ਮੇਰਾ ਲਾਹੌਰ ਕਿਉਂ ਨਹੀਂ ਜਾਊ ਉਹਨਾਂ ਨੂੰ ਪਾਣੀ ਵਿੱਚੋਂ ਹੀ ਸਮਝਾਇਆ ਜੇ ਚੋਰਾਂ ਨੂੰ ਸਮਝਾਉਣ ਗਏ ਤਾਂ ਧਾਨਕ ਰੂਪ ਰਹਾ ਕਰਤਾਰ ਚੋਰ ਬਣ ਕੇ ਸਾਧ ਨੂੰ ਤਾਂ ਚੋਰ ਬਣਨੇ ਨਹੀਂ ਦਿੰਦੇ ਆਪਣੇ ਟੋਲੇ ਚ ਚੋਰਾਂ ਚ ਚੋਰੇ ਖਸਮਾ ਸਕਦਾ ਜੇ ਮੱਕੇ ਵਿੱਚ ਕਾਜ਼ੀਆਂ ਨੂੰ ਸਮਝਾਉਣ ਗਏ ਤਾਂ ਬਾਬਾ ਨਾਨਕ ਸਿੱਖ ਬਣ ਕੇ ਨਹੀਂ ਗਿਆ ਕਾਜ਼ੀ ਬਣ ਕੇ ਗਿਆ ਆਸਾ ਹੱਥ ਕਿਤਾਬ ਕੱਛ ਐਨ ਬਿਲਕੁਲ ਕਾਜ਼ੀ ਤੇ ਨੀਲ ਬਸਤਰ ਪਹਿਰੇ ਬਨਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਾਜ਼ੀਆਂ ਵਾਲਾ ਚੋਲਾ ਪਾ ਲਿਆ ਨੀਲੇ ਕੱਪੜਿਆਂ ਤੇ ਹੋਰ ਇੱਕ ਵਹਿਮ ਕੱਢਤਾ ਉਹਨਾਂ ਦਾ ਜਿੰਨਾ ਵੀ ਚੋਲਾ ਬਾਬੇ ਦਾ ਪਾਇਆ ਸੀ ਨਾ ਜਦੋਂ ਮੱਕੇ ਗਏ ਉਸ ਦੇ ਉੱਤੇ ਕੁਰਾਨ ਮਜੀਦ ਦੀਆਂ ਆਇਤਾਂ ਲਿਖ ਲਈਆਂ ਚੋਲੇ ਦੇ ਉੱਤੇ ਕੁਰਾਨ ਮਜੀਦ ਲਿਖ ਲਈ ਤੁਹਾਨੂੰ ਪਤਾ ਹੀ ਹੋਣਾ ਕਿ ਮੱਕੇ ਵਿੱਚ ਮੁਸਲਮਾਨ ਵੀ ਹਰੇਕ ਨਹੀਂ ਜਾ ਸਕਦਾ ਸਿੱਖ ਹਿੰਦੂ ਦੀ ਤਾਂ ਉੱਥੇ ਗੱਲ ਹੀ ਨਹੀਂ ਨੇੜੇ ਨਹੀਂ ਟੁੱਕ ਸਕਦਾ ਕੋਈ ਉੱਥੇ ਮੁਸਲਮਾਨ ਵੀ ਉਹ ਜਾ ਸਕਦਾ ਜਿਹੜਾ ਐਂਟਰੀ ਕਰਨ ਲੱਗਿਆ ਕਸਮ ਖਾਵੇ ਮੈਨੂੰ ਮੁਹੰਮਦ ਸਾਹਿਬ ਤੇ ਇਮਾਨ ਤੁਹਾਡੇ ਵਾਲਾ ਕੰਮ ਨਹੀਂ ਵੀ ਪਊਆ ਲਾ ਕੇ ਵੀ ਮੱਥਾ ਟੇਕੇ ਆਉਂਦੇ ਅੱਜ ਕੇ ਕੁਛ ਸਤਨਾਮ ਫਿਰ ਤੁਹਾਡੀ ਵਾਲੀਆਂ ਛੁੱਟੀਆਂ ਨਹੀਂ ਹੈਗੀਆਂ ਉੱਥੇ ਮੁਸਲਮਾਨ ਵੀ ਰੇਕ ਨਹੀਂ ਜਾ ਸਕਦਾ ਉਹਦੇ ਕੱਪੜੇ ਤਰਾਏ ਜਾਂਦੇ ਨੇ ਤੇ ਉਹਨੂੰ ਨੀਲੀ ਚਾਦਰ ਦਿੱਤੀ ਜਾਂਦੀ ਹੈ ਇਸ਼ਨਾਨ ਕਰਾ ਕੇ ਤਾਂ ਜਾ ਸਕਦਾ ਅੰਦਰ ਤੇ ਬਾਬਾ ਨਾਨਕ ਸੀ ਖੱਤਰੀ ਉਹਨੂੰ ਕਿਹਨੇ ਬਣਨ ਦੇਣਾ ਸੀ ਉੱਥੇ ਪਰ ਗੁਰਸਿੱਖ ਪਿਆਰੇ ਉਹ ਬਣ ਕੇ ਮੌਲਵੀ ਸਤਿਗੁਰੂ ਨਾਨਕ ਦੇਵ ਕੱਪੜੇ ਉਹਨਾਂ ਵਾਲੇ ਪਾਰੇ ਸੋਟਾ ਫੜ ਲਿਆ ਜਿਵੇਂ ਕੁਰਾਨ ਮਜੀਦ ਕੱਛ ਵਿੱਚ ਰੱਖਦੇ ਹਾਂ ਬਾਣੀ ਦੀ ਪੋਥੀ ਰੱਖ ਲਈ ਤੇ ਗੁਰਸਿੱਖ ਪਿਆਰੇ ਉਹ ਕੁਰਾਨ ਮਜੀਦ ਦੀਆਂ ਜਦੋਂ ਆਇਤਾਂ ਲਿਖੀਆਂ ਵੇਖੀਆਂ ਨਾ ਕਾਜ਼ੀਆਂ ਨੇ ਜਿਹੜੇ ਉੱਥੇ ਡਿਊਟੀ ਤੇ ਸੀ ਚੈਕਿੰਗ ਕਰਦੇ ਸੀ ਉਹ ਖੜੇ ਹੋ ਕੇ ਸਲਾਮਾਂ ਕਰਨ ਕਹਿੰਦੇ ਤਾਂ ਕੋਈ ਬੜਾ ਹੀ ਮੌਲਵੀ ਹੈ ਅੱਜ ਖੇ ਕੁਛ ਸਾਧਨ ਭਾਈ ਗੁਰਦਾਸ ਜੀ ਨੇ ਲਿਖ ਦਿੱਤਾ ਇਸ ਗੱਲ ਨੂੰ ਕਿ ਵੱਡਾ ਸਾਂਗ ਵਰਤ